سارے مل کے ایسا نظرانہ عقیدت پیش کریے، ایسی حاضری پیش کریے جو ساڈے تے ماں حسین دی راضی ہو جاوے۔ اس ذکر دے وچ کوئی زیادہ بولنا مقصد نہیں، جو زیادہ مجمع دا ہونا مقصد نہیں، چند بیٹھے ہوئے معرفت والے بیٹھے ہوئے نو لکھاں جہلاں تو بہتر ہے۔ نہ ہی میں کدی تھوڑا مجمع سمجھ کے پڑھے، اگر جڑے چند آزادار میرے سامنے بیٹھے ہو تو سب بولو تاں بھی عبادت ہے، یہ چپ کر کے سنو وارث قرآن دا ذکر چپ کر کے سننا ہی عظیم عبادت ہے۔ ہر بندے اپنی ڈیوٹی ادا کرنی ہے، تواڈے کیونکہ ڈیوٹی ہے سنن والی، میری ہے پڑھن والی، تو میں کوشش کرسا کہ ڈیوٹی شبیر جی ادا ہوئے جویں حلالی نوکر اپنے شریف آقا دی نوکری کردا ہے۔ کیونکہ دو تین دن تو ڈاکٹر نے بھی منع کیتے موسم دی خرابی دی وجہ تو طبیعت ناساز ہوئی ہے، پھر دو دن مجلس نہیں پڑی، اج پھر کیونکہ قبلہ صاحب نو کیونکہ علماء دا مجمع ہائی پھر ایک فتویٰ لگ جاونا ہائی جو ذاکر نو کہ تم پیسے چنگے لب گئے ہو سن دے سے لگیا سی، میں دو جگہ تے نہیں گیا ممبر حسین تے کھڑوتا، میں ایک مجلس میں جلم جانا ہی انہاں تو معذرت کیتی ہے جی، ڈاکٹر منع کیتا ہے گلہ ساتھ دے سی تے میں اگے پڑھ سا، تو پھر میں ریسٹ چا میں کوشش کر سا جو میں مجلس جناب دے معیار اور خیالات دے مطابق پڑھاں۔ تر احسان جناب ابو طالب نے پاک سرور کائنات کیتے، انہاں تری احساناں دا بدلہ خالق کائنات نے جناب عمران کو دتے۔ واہ واہ جی واہ، پوری توجہ بھائی، تر احسان جناب ابو طالب نے پاک سرور کائنات کیتے، انہاں تری احساناں دا بدلہ خالق کائنات نے جناب عمران کو دتے۔ پہلا احسان اللہ دے حبیب نو اپنا گھر دیتا۔ واہ واہ بالکل سر جانو کوئی تھوڑا جا ہوں ہاں کریں دے میں تاکہ میں سمجھ رلے جو تو سن دے بیٹھے ہو، اللہ دے حبیب نو یتیمی دے عالم دے وچ اپنا گھر دیتا، اور اللہ قرآن نے فرمایا ہے علم یجد کا یتیم فہوا، میرا محبوب یاد کرو ویلا تو یتیم میں تنو پالیا۔ بولو اللہ قرآن نے نہیں فرمایا میرا محبوب تو یتیم میں تنو پالیا، پالن والے دا نام ہے جناب ابو طالب، اللہ پیادا ہے میں پالیا، میں آدھا جناب عمران دی شان سے تو بکواس کر دے، جناب عمران نے کلمہ نہیں پڑھیا اور جہاں دے فیل نو اللہ اپنا فیل آکھے اس نو عمران آتے، سبحان اللہ یتیمی دے عالم وچ اپنا گھر دیتا۔ خالق کائنات نے فرمایا کہ تے میرے حبیب نو اپنا گھر دیتے، میں اللہ وعدہ پہ کرے نا میں تیرے پتر نو اپنا گھر دے سا، اللہ اپنا گھر دیتا ہے یا نہیں۔ دوسرا احسان جناب ابو طالب نے ساڑھے نبی دا نام محمد رکھے، بولو ویسے صفاتی نام جو خالق کائنات دے بول جاتے ہیں، پاک سرور کائنات دے نام جاتے ہیں، احمد بھی ہے اصلا کلمہ وچ نہیں پڑھ سکتے، لا الہ الا اللہ احمد رسول اللہ نہیں پڑھتے، لا الہ الا اللہ محمد رسول اللہ، اور یہ جناب عمران دا نام رکھے ہویا ہے محمد، نام محمد جناب عمران نے رکھے ہے، اللہ نو ایڈا پسند آیا ہے، اللہ نے اس نام نو کلمے دے وچ شامل کر چھوڑیا، خالق نے فرمایا تے میرے حبیب دا نام محمد رکھے ہے، میں اللہ وعدہ پہ کرے نا میں اپنے صفاتی نام چوں علی نام تیرے پتر دا نام نعرہ حیدری خالق کے کائنات دے نام جو صفاتی نام جو 99 نام ہے نا، انہاں دے وچ ایک نام ہے علی، خالق کے کائنات نے یہ نام دتا سرکار علی علیہ السلام کو، اپنا گھر بھی دتا پھر اپنے نام جو نام بھی دتا۔ تیسرا احسان جناب پاک سرور کائنات دے نخا خان دا نام ہے عمران، جناب عمران نے پاک سرور کائنات دا نکاح پڑھے، ہن بھائی جڑا بندہ دے بھائی جناب عمران نے نعوذ باللہ کلمہ نہیں پڑھیا، کلمہ پڑھنا سوکھا ہوندا ہے یا نکاح اوکھا ہوندا ہے؟ بولو میرے نال بھائی، نکاح پڑھاونا نکاح ہر بندہ نہیں نہ پڑھا سکدا، مولوی نہیں سننا پوندا ہے بھائی جی آو جی نکاح پڑھنے، کلمہ سارے نوں آندا ہے، جڑا ان پڑھ بھی ہوے کلمہ اس نوں ہی آندا ہے، جناب عمران دے ایمان تے شک کردا ہے جی کلمہ نہیں پڑھیا نکاح پڑھیا ہے، آدھے جی نکاح پڑھیا ہے کلمہ نہیں پڑھیا، لاکھ لعنت ہی کجے مسلمان دے منہ تے جڑا آدھے جو نکاح پڑھیا تے نکاح اوکھا ہوندا ہے یا کلمہ اوکھا ہوندا ہے؟
ਬੋਲੋ ਮੇਰੇ ਨਾਲ ਮੌਲਾ ਤੈਨੂੰ ਸਲਾਮਤ ਰੱਖੇ ਤੁਸੀਂ ਜੀਓ ਤੁਹਾਡੀ ਜ਼ਿੰਦਗੀ ਇਤਰਾਜ਼ ਹੋਵੇ ਬੜੇ ਸਮਝਦਾਰ ਚਿਹਰੇ ਮੇਰੇ ਸਾਹਮਣੇ ਤਸ਼ਰੀਫ ਫਰਮਾਓ ਖਾਲਿਕ ਕਾਇਨਾਤ ਨੇ ਫਰਮਾਇਆ ਕਿ ਤੈਂ ਮੇਰੇ ਹਬੀਬ ਦਾ ਨਿਕਾਹ ਫਰਸ਼ਾਂ ਤੇ ਪੜਿਆ ਮੈਂ ਅੱਲਾ ਵਾਅਦਾ ਪੇ ਕਰੇ ਨਾ ਮੈਂ ਤੇਰੇ ਪੁੱਤਰ ਦਾ ਨਿਕਾਹ ਅਰਸ਼ਾਂ ਤੇ ਪੜਵੇ ਸਾ ਨਾਰੇ ਹੈਦਰੀ ਤੁਸੀਂ ਜੀਓ ਤੁਹਾਡੀ ਜ਼ਿੰਦਗੀ ਇਤਰਾਜ਼ ਹੋਵੇ ਖਾਲਿਕ ਕਾਇਨਾਤ ਨੇ ਆਪਣੇ ਘਰ ਚ ਭੇਜ ਕੇ ਕਾਬੇ ਨੂੰ ਕਿਬਲਾ ਗਾਹ ਬਣਾਇਆ ਦੋਵੇਂ ਨਬੀ ਨਮਾਜ਼ ਪੜ੍ਹੇ ਨਾ ਫਿਰ ਇੱਕ ਕਾਬੇ ਦੀ ਇੱਟ ਰੱਖੇ ਨਾ ਜਬਰਾਇਲ ਇੰਜੀਨੀਅਰ ਬਣ ਕੇ ਆਇਆ ਬਤੌਰ ਇੰਜੀਨੀਅਰ ਬਣ ਕੇ ਅੱਲਾ ਪਿਆ ਦੇ ਇਬਰਾਹੀਮ ਇੱਥੇ ਲਾਵੇ ਲੇਕਿਨ ਕਿਬਲਾ ਗਾਹ ਨਾ ਬਣਿਆ ਅਲੀ ਦੀ ਮਾਂ ਦੀ ਮਿਹਰਬਾਨੀ ਹੈ ਅੱਲਾ ਬੁਲਾਇਆ ਅਲੀ ਦੀ ਮਾਂ ਨੂੰ ਆਪਣਾ ਘਰ ਛੋੜ ਮੇਰੇ ਘਰ ਚ ਆ ਔਰ ਖਾਲਿਕ ਕਾਇਨਾਤ ਨੇ ਆਪਣੇ ਮਹਿਬੂਬ ਦੇ ਨਾਲ ਇੱਕ ਵਾਅਦਾ ਵੀ ਕੀਤਾ ਹੈ ਜੋ ਮੈਂ ਲਫ਼ਜ਼ ਆਖ ਰਿਹਾ ਮੈਂ ਆਪਣੇ ਲਫ਼ਜ਼ਾਂ ਦਾ ਜ਼ਿੰਮੇਵਾਰ ਹਾਂ ਫਿਰ ਕਿਉਂਕਿ ਬਾਅਦ ਵਿੱਚ ਬੰਦੇ ਕੋਸ਼ਿਸ਼ ਕਰਦੇ ਜੀ ਇਹ ਲਫ਼ਜ਼ ਕਿੱਥੋਂ ਆ ਗਏ ਪਾਕ ਸਰ ਗੱਲ ਮੈਂ ਕੁਰਾਨ ਚ ਚਾਚਾ ਕਰਨ ਲੱਗਾ ਅਗਰ ਮੈਂ ਆਲਮ ਨਹੀਂ ਹਾਂ ਤਾਂ ਮੈਂ ਜਾਹਿਲ ਵੀ ਨਹੀਂ ਹਾਂ ਪਾਕ ਸਰਵਰੇ ਕੇ ਜਿੱਦਾਂ ਲੋਕ ਪੱਥਰ ਮਾਰੇ ਨਾ ਹਜ਼ੂਰ ਨੂੰ ਪਾਕ ਸਰਵਰੇ ਕਾਇਨਾਤ ਨੇ ਦੁਆ ਮੰਗੀ ਦੁਆ ਕਿਹੜੀ ਆਈ ਵਜਾਲੀ ਮਿਲ ਲਦੁਨ ਕਾ ਸੁਲਤਾਨ ਨਸੀਰਾ ਮੇਰਾ ਮਾਲਿਕ ਮੁਝੇ ਇੱਕ ਮਦਦਗਾਰ ਅਤਾ ਫਰਮਾ ਔਰ ਆਪਣੀ ਤਰਫ ਸੇ ਅਤਾ ਫਰਮਾ ਬੋਲੋ ਤਰਜਮਾਈਓ ਬਣਦੇ ਨਾ ਕਿਬਲਾ ਵਜਾਲੀ ਮਿਲ ਲਦੁਨ ਕਾ ਸੁਲਤਾਨ ਨਸੀਰਾ ਮੁਝੇ ਇੱਕ ਮਦਦਗਾਰ ਅਤਾ ਫਰਮਾ ਔਰ ਆਪਣੀ ਤਰਫ ਸੇ ਅਤਾ ਫਰਮਾ ਹਜ਼ੂਰ ਨੇ ਆਖਿਆ ਆਪਣੀ ਤਰਫ ਸੇ ਅਤਾ ਫਰਮਾ ਅਲੀ ਦੀ ਮਾਂ ਨੂੰ ਅੱਲਾ ਨੇ ਬੁਲਾਇਆ ਅਲੀ ਦੀ ਆਮਦ ਹੋਈਏ ਉਸ ਵਕਤ ਖਾਲਿਕ ਕਾਇਨਾਤ ਨੇ ਫਰਮਾਇਆ ਮੇਰਾ ਸੋਹਣਾ ਰੋਜ਼ ਅਦਾਵੇ ਨਾ ਆਪਣੀ ਤਰਫ ਸੇ ਅਤਾ ਫਰਮਾ ਆ ਅੱਜ ਮੇਰੇ ਘਰ ਚ ਆਪਣਾ ਮਦਦਗਾਰ ਲੈ ਜਾਏ ਆ ਮੇਰੇ ਘਰ ਚ ਮਦਦਗਾਰ ਲੈ ਜਾਏ ਪਾਕ ਸਰਵਰੇ ਕਾਇਨਾਤ ਨੇ ਆਪਣੇ ਮਦਦਗਾਰ ਨੂੰ ਹੱਥਾਂ ਤੇ ਚਾਇਆ ਹੱਥਾਂ ਤੇ ਚਾ ਕੇ ਖਾਲਿਕ ਕਾਇਨਾਤ ਦਾ ਸ਼ੁਕਰੀਆ ਅਦਾ ਕੀਤਾ ਸ਼ੁਕਰੀਆ ਕਿਵੇਂ ਅਦਾ ਕੀਤਾ ਖਾਲਿਕ ਕਾਇਨਾਤ ਦਾ ਸ਼ੁਕਰੀਆ ਅਦਾ ਕਰਕੇ ਫਰਮਾਇਆ ਤੇਰੇ ਮਾਲਿਕ ਜੋ ਖਾਬ ਮੈਨੇ ਦੇਖਾ ਥਾ ਤਾਬੀਰ ਮਿਲ ਗਈ ਸਰ ਜਾਵਣਾ ਬਾਈ ਸਰ ਜਾਵਣਾ ਜੋ ਖਾਬ ਮੈਨੇ ਦੇਖਾ ਥਾ ਤਾਬੀਰ ਮਿਲ ਗਈ ਮੁਝਕੋ ਮੇਰੀ ਦੁਆਓਂ ਕੀ ਤਾਸੀਰ ਮਿਲ ਗਈ اے خالق عظیم تیرے گھر سے مجھے حیدر کی شکل میں تیری تصویر مل گئی یا علی علیہ السلام سجیو تہاڈی زندگی ہومن مل کے بابا دے بلند صلوات اللہم صل علی محمد وآل محمد ٹھیک ہے انشاءاللہ مرضی نال ہی پڑھ سی ਫਿਰ ਵੀ ਬਾਬਾ ਦੇ ਬੁਲੰਦ ਸਲਵਾਤ ਔਰ ਮੈਂ ਕਿਬਲਾ ਸਾਹਿਬ ਬੈਠੇ ਨੇ ਤਕਰੀਬਨ 3 ਸਾਲ ਤੋਂ ਮੈਂ ਹਾਜ਼ਰ ਹੋ ਰਿਹਾ ਔਰ ਮੇਰੀ ਕੋਈ ਡਿਮਾਂਡ ਨਹੀਂ ਕੋਈ ਇਸ ਕਿਸਮ ਦੀ ਕੋਈ ਗੱਲ ਹੀ ਕੋਈ ਨਹੀਂ ਹੈ ਮੈਂ ਉਲਮਾ ਦੋਸਤ ਜ਼ਾਕਿਰਾਂ ਲੇਕਿਨ ਉਸ ਆਲਮ ਨਾਲ ਮੇਰਾ ਝਗੜਾ ਹੈ ਕਿ ਜਿਹੜਾ ਇੱਥੇ ਫਸਾਦ ਪੈਦਾ ਕਰਦਾ ਉਸ ਜ਼ਾਕਿਰ ਨਾਲ ਹੀ ਮੇਰਾ ਝਗੜਾ ਜਿਹੜਾ ਮੈਂਬਰ ਹੁਸੈਨ ਤੇ ਖਲੋ ਕੇ ਕੌਮ ਨੂੰ ਤਕਸੀਮ ਕਰ ਲੈਂਦਾ ਠੀਕ ਹੈ ਨਾ ਜੀ ਉਸ ਮੋਮਿਨ ਦੇ ਨਾਲ ਹੀ ਝਗੜਾ ਮੇਰਾ ਕੋਈ ਉਸ ਬੰਦੇ ਨਾਲ ਵਾਸਤਾ ਕੋਈ ਨਹੀਂ ਭਾਈ ਉਹ ਤਾਂ ਇਨਸਾਨ ਹੀ ਨਹੀਂ ਹੈ ਨਾ ਉਹ ਤਾਂ ਬੰਦਾ ਹੀ ਨਹੀਂ ਹੈ ਕਿ ਜਿਹੜਾ 4 ਬੰਦੇ ਦੇ ਵਿੱਚ ਰੋਲਾ ਪਵਾ ਕੇ ਚਲਾ ਜਾਵੇ ਠੀਕ ਹੈ ਨਾ ਜੀ ਲੋਕ ਸਾਡੇ ਬਾਜ਼ੂ ਕੱਟਣ ਨੂੰ ਤਿਆਰ ਹੈ ਸਾਡੇ ਬਾਜ਼ੂ ਪੈ ਕੱਟੇ ਦੇਣ ਅਸਾਂ ਹੱਥ ਬੰਨਣ ਤੇ ਖੋਲਣ ਨੂੰ ਤਿਆਰ ਹਾਂ ਭਾਈ ਅਸਾਂ ਇਹਦੇ ਉੱਤੇ ਝਗੜਾ ਕਰੀ ਨਹੀਂ ਖਲੋਤੇ ਜੀ ਹੱਥ ਬੰਨਣੇ ਚਾਹੀਦੇ ਨੇ ਹੱਥ ਖੋਲਣੇ ਚਾਹੀਦੇ ਨੇ ਦੁਸ਼ਮਣ ਸਾਡਾ ਲਫ਼ਜ਼ ਦੇ ਸ਼ੀਆ ਤੇ ਸਾਨੂੰ ਮਾਰ ਰਿਹਾ ਬਾਤ ਦੀ ਸਮਝ ਆ ਰਹੀ ਹੈ ਨਾ ਉਹ ਇਹ ਨਹੀਂ ਆਖ ਰਿਹਾ ਮੌਲਾਨਾ ਜ਼ਫਰ ਬੈਠਾ ਜਾਂ ਜ਼ਾਕਿਰ ਅਸਗਰ ਖਾਨ ਬੈਠਾ ਹੈ ਜਾਂ ਕੋਈ ਹੋਰ ਮੋਮਿਨ ਬੈਠਾ ਹੈ ਉਸ ਲਫ਼ਜ਼ ਦੇ ਸ਼ੀਆ ਦੇ ਉੱਤੇ ਤੁਹਾਨੂੰ ਮਾਰਨਾ ਹੈ ਠੀਕ ਹੈ ਨਾ ਜੀ ਅਸਾਂ ਇੱਕ ਦੂਜੇ ਦੇ ਬਸ ਗਰਬਾਨਾ ਫਦੀ ਹੋਈਆਂ ਜੀ ਇੱਥੇ ਅਲੀ ਪੜ੍ਹਨਾ ਚਾਹੀਦਾ ਤੇ ਇੱਥੇ ਅਲੀ ਨਹੀਂ ਪੜ੍ਹਨਾ ਬਾਈ ਜਿਹਦੀ ਕੋਈ ਤਕਲੀਦ ਕਰਦਾ ਉਹਦੇ ਪਿੱਛੇ ਲੱਗ ਕੇ ਪੜ੍ਹੇ ਅਗਰ ਉਹ ਆ ਦਿਨ ਤਾਂ ਪੜ੍ਹੇ ਉਹ ਨਹੀਂ ਆਦਾ ਤਾਂ ਨਾ ਪੜ੍ਹੇ ਕਿ ਜਿਹਦੇ ਦਿਲ ਆਦੇ ਉੱਤੇ ਜਾਵੇ ਇਹ ਕੋਈ ਲਾਵਾਰਸਾ ਦੀਨ ਤਾਂ ਹੈ ਨਹੀਂ ਠੀਕ ਹੈ ਨਾ ਜੀ
ਮਾਲਕ ਜੋ ਸਾਨੂੰ ਇੱਕ ਹਦਾਇਤ ਦਾ ਰਸਤਾ ਵਿਖਾ ਕੇ ਗਏ ਨੇ, ਫਿਰ ਅੱਗੇ ਰਸਤੇ ਵਿਖਾ ਕੇ ਗਏ ਨੇ ਕਿ ਇਹ ਤੁਸੀਂ ਚੱਲਣੇ, ਫਿਰ ਤੁਸੀਂ ਆਪ ਇੱਕ ਦੂਜੇ ਨਾਲ ਦੁਸ਼ਮਣ ਬਣੋ ਤੇ ਘਰਾਂ ਦੇ ਵਿੱਚ ਰੋਲੇ ਬਣਾਓ, ਇਹ ਤੁਹਾਡੇ ਦਿਲ ਦੀ ਬਾਤ ਹੈ, ਠੀਕ ਹੈ ਨਾ ਜੀ? ਮਕਸਦ ਇੰਜ ਨੇ ਕਿ ਜਿੱਥੇ ਜਾਏ ਤਾਂ ਕੋਈ ਜ਼ਿਹਨ ਮੁਤਮੈਨ ਹੁੰਦਾ ਹੈ, ਉੱਥੇ ਚੱਲੇ, ਠੀਕ ਹੈ ਨਾ ਜੀ? ਦੀਨ ਆਲੇ ਮੁਹੰਮਦ ਸਾਨੂੰ ਦਸਾ ਕੇ ਗਏ ਨੇ, ਹੁਣ ਸਚਲਣਾ ਸਾਡਾ ਕੰਮ ਹੈ, ਅਸਾਂ ਕਿਹੜਾ ਰਾਹ ਇਖਤਿਆਰ ਕਰਨਾ? ਸਲਵਾਤ ਮਿਲ ਕੇ ਬਾਬਾ ਦੇ ابن شیطان اللعین رجیم بسم اللہ بلند صاحب داؤ میرا اسمہن ورن مقدس سدرۃ المنتہا کعبہ قوسین عدنا صلوا السلام سلام والا اشرف الانبیاء والرسول المصدد والمصطفى الامجد والمحمود الاهم سيدنا ونبينا وشفيع ذنوبنا وطبيب قلوب لا وبالقاسم محمد را رجب کو مدھر یزدان آ گیا تیرا رجب کو مظہر یزدان آ گیا عمران کے ایمان کی پہچان آ عمران کے ایمان کی پہچان آ گیا عرض کریا تو ہی کر رہا تلاوت قرآن کی ارے کافر کے گھر کہاں سے مسلمان مل کے بابا دے بلند سلوات پھر بھی درود والے محمد دی اللہ اکبر یا رسول اللہ قصیدہ میں ایک دو قصیدے میرا دل چاہتا ہے کہ میں 13 رجب دے حوالے نال ہی جا ماشاءاللہ ٹھیک ہے سرکار علی علیہ السلام نو
ਦੀ ਆਮਦ ਦੇ ਹਵਾਲੇ ਨਾਲ ਮੈਂ ਇੱਕ ਦੋ ਜਨਾਬ ਨੂੰ ਕਸੀਦੇ ਸੁਣਾਵਾਂ। ਪ੍ਰੋਗਰਾਮ ਹੈ, ਮੈਂ ਕੋਈ ਤਮਹੀਦ ਨਹੀਂ, ਕੋਈ ਤਸ਼ਰੀਹ ਨਹੀਂ, ਡਾਇਰੈਕਟ ਮੇਰਾ ਦਿਲ ਚਾਹੁੰਦਾ ਕਿ ਮੈਂ ਸਰਕਾਰ ਦੀ ਆਮਦ ਦੇ ਜਨਾਬ ਨੂੰ ਕਸੀਦੇ ਸੁਣਾਵਾਂ। ਨੂਰੇ ਖੁਦਾ ਆ ਗਏ ਮੁਰਤਦਾ, ਬਨ ਕੇ ਨੂਰੇ ਖੁਦਾ ਆ ਗਏ ਮੁਰਤਜ਼ਾ, ਬਨ ਕੇ ਨੂਰੇ ਖੁਦਾ ਆ ਗਏ ਮੁਰਤਜ਼ਾ, ਬਨ ਕੇ ਨੂਰੇ ਖੁਦਾ ਆ ਗਏ ਮੁਰਤਜ਼ਾ, ਬਨ ਕੇ ਨੂਰੇ ਖੁਦਾ ਕੋਸ਼ਿਸ਼ ਹੈ ਜੋ ਮੈਂ ਕਸੀਦਾ ਬਜ਼ੁਰਗਾਂ ਦੇ ਹਿੱਸੇ ਤੋਂ ਵੀ ਜਨਾਬ ਨੂੰ ਮੈਂ ਆਵਾਜ਼ ਦੀ ਪਰਵਾਹ ਨਹੀਂ ਕਰਨੀ। ਆ ਗਏ ਮੁਰਤਜ਼ਾ ਬਨ ਕੇ ਨੂਰੇ ਖੁਦਾ, ਆ ਗਏ ਮੁਰਤਜ਼ਾ ਬਨ ਕੇ ਨੂਰੇ ਖੁਦਾ, ਆ ਗਏ ਮੁਰਤਜ਼ਾ ਆਈ ਤੇਰਾ ਰਜਬ ਹੋਏ ਹੈਰਾਨ ਸਭ, ਆਈ ਤੇਰਾ ਰਜਬ ਹੋਏ ਹੈਰਾਨ ਸਭ, ਬੋਲੋ ਨਾ ਬੋਲੋ ਤੁਹਾਡੇ ਦਿਲ ਦੀ ਬਾਤ ਹੈ ਹੈਰਾਨ ਸਭ, ਆਈ ਤੇ ਮੈਂ ਤਾਂ ਜਸ ਫੜਦੀ ਹੈ ਤੁਹਾਡਾ ਸੁਣਨ ਦਾ ਪ੍ਰੋਗਰਾਮ ਹੀ ਕੋਈ ਨਹੀਂ, ਆਈ ਤੇਰਾ ਰਜਬ ਹੋਏ ਹੈਰਾਨ ਸਭ, ਆਈ ਤੇਰਾ ਰਜਬ ਹੋਏ ਹੈਰਾਨ ਸਭ, ਕਾਬਾ ਕੈਨ ਲਗਾ ਆ ਗਏ ਮੁਰਤਜ਼ਾ, ਤੁਸਾਂ ਜੀਓ ਤੁਹਾਡੀਆਂ ਦੁਨੀਆਂ ਦਰਾ ਦੋ ਆਬਾਦੋ ਸਲਾਮਤ ਰਹੋ। ਅਲੀ ਦੀ ਮਾਂ ਅੱਲਾ ਦੇ ਘਰ ਦੇ ਪਾਸੇ ਡੁਰ ਪਈ, ਆਓ ਦੱਸਾਂ ਅਲੀ ਦੀ ਮਾਂ ਅੱਲਾ ਦੇ ਘਰ ਦੇ ਪਾਸੇ ਜੇ ਜੁੜੀਏ, ਰਾਜ ਸਮਾਂ ਕੈਸਾ ਬਣਿਆ ਹੈ, ਮੰਦਰ ਕੈਸਾ ਬਣਿਆ, ਮੈਂ ਉਹ ਮੰਦਰ ਕਛੀ ਸ਼ੇਰ ਦੇ ਰੰਗ ਕਰਨਾ ਚਾਹਨਾ, ਸਰ ਜਾ ਦੇ ਲੁਤਫ ਲੈਣਾ, ਜੋ ਹੀ ਮਿਲ ਗਏ ਸਦੇ ਆਪਣੇ ਘਰ ਸੇ ਚਲੇ, ਉਠੇ ਰਸਤੇ ਮੇ ਹੂਰੋ ਕੀ ਸਫ ਬਣ ਗਏ, ਤੁਸਾਂ ਜੀਓ ਤੁਹਾਡੀਆਂ ਦਿੰਦੀਆਂ ਹੋਵੇ ਨੂੰ ਅਲੀ ਦੀ ਮਾਂ ਅੱਲਾ ਦੇ ਘਰ ਦੇ ਪਾਸੇ ਟੁਰੀ, ਫਿਰ ਹੋਇਆ ਕਿਆ ਹੈ, ਜੁਹੀ ਮਿਲਤੇ ਸਦੇ ਆਪਣੇ ਘਰ ਸੇ ਚਲੀ, ਜੁਹੀ ਮਿਲਤੇ ਸਦੇ ਆਪਣੇ ਘਰ ਸੇ ਚਲੀ, ਉਠੇ ਰਸਤੇ ਮੇ ਹੂਰੋ ਕੀ ਸਫ ਬਣ ਗਏ, ਜੋ ਹਸਰ ਖੁਦਾ ਆ ਗਏ ਮੁਰਤਜ਼ਾ, ਸਰਕਾਰ ਦੇ ਪੂਰੇ ਫਜ਼ਾਇਲ ਕੋਈ ਪੜ ਸਕਦੇ, ਅਲੀ ਤਾਂ ਆਦੇ ਹੀ ਉਸ ਮੂਹਿੰ ਜਿਹੜਾ ਅਕਲਾਂ ਦੇ ਵਿੱਚ ਨਾ ਆਵੇ, ਮੈਂ ਆਦਾ ਉਹ ਅਕਲ ਹੀ ਨਾ ਫਟ ਜਾਵੇ ਜਿਹਦੇ ਵਿੱਚ ਅਲੀ ਆ ਜਾਵੇ, ਕਿਉਂਕਿ ਪਾਕ ਸਰਵਰੇ ਕਾਇਨਾਤ ਦਾ ਫਰਮਾਨ ਹੈ ਯਾ ਅਲੀ ਕਹਿ ਨਹੀਂ ਸੁਣਿਆ ਤੈਨੂੰ ਯਾ ਅੱਲਾ ਜਾਣਦਾ ਜਾਂ ਮੈਂ ਮੁਹੰਮਦ ਜਾਣਦਾ,
ਸਾਡੀ ਜ਼ਰੂਰਤ ਹੀ ਕਿਆ ਹੈ ਜੋ ਸਰਕਾਰ ਦੇ ਪੂਰੇ ਫਜ਼ਾਇਲ ਪੜੀਏ ਲੇਕਿਨ ਜਿਤਨਾ ਸਾਡਾ ਜ਼ਰਫ ਹੈ ਜਿਤਨੀ ਸਾਡੀ ਸੋਚ ਹੈ ਪਾਕ ਸਰਵਰੇ ਕੈਨਾਤ ਦੇ ਫਰਮਾਨ ਦੇ ਮੁਤਾਬਿਕ ਅਸਾਂ ਹੱਕ ਅਦਾ ਨਹੀਂ ਕਰ ਸਕਦੇ ਲੇਕਿਨ ਜਿਤਨਾ ਸਾਡਾ ਜ਼ਰਫ ਹੈ ਆਪਣੀ ਸੋਚ ਮੁਤਾਬਿਕ ਆਓ ਦੱਸਾਂ ਜਿਹੜਾ ਕਾਬਾ ਦੇ ਐਨ ਸੈਂਟਰ ਵਿੱਚ ਆਇਆ ਜਿਹੜਾ ਅੱਲਾ ਨੇ ਜਿਸ ਨੂੰ ਅੱਲਾ ਆਪਣੇ ਘਰ ਵਿੱਚ ਭੇਜਿਆ ਹੈ ਉਹ ਕਿਤਨੀ ਅਜ਼ਮਤ ਦਾ ਮਾਲਿਕ ਹੈ ਮੈਂ ਬੰਦਾ ਦੇਖਣਾ ਚਾਹਨਾ ਜਿਹੜਾ ਆ ਮਜਲਿਸ ਜੇ ਤੇ ਹੁਣ ਤੱਕ ਨਹੀਂ ਬੋਲ ਸਕਿਆ ਸਰ ਜਾਵੇ ਕੈਨਾਤ ਦੀ ਕੀਮਤ ਦਾ ਸ਼ੇਰ ਪੜਾ ਲੱਗਾ ਜਿਸ ਕੀ ਮੇਰੇ ਹੱਥ ਵਿੱਚ ਸਾਰਾ ਇਹ ਕੁਰਾਨ ਹੈ ਸਰ ਜਾਵੇ ਭਾਈ ਸਰ ਜਾਵੇ ਬੜੀਆਂ ਦੁਨੀਆਂ ਦਰਾਜ਼ ਹੋਵੇ ਸਰਕਾਰ ਦੀ ਅਜ਼ਮਤ ਦਸਾਵਣ ਲੱਗਾ ਜਿਸ ਕੀ ਮੇਰੇ ਹੱਥ ਮੇਂ ਸਾਰਾ ਇਹ ਕੁਰਾਨ ਹੈ ਜਿਸ ਕੀ ਮੇਰੇ ਹੱਥ ਮੇਂ ਸਾਰਾ ਇਹ ਕੁਰਾਨ ਹੈ ਉਸ ਕੀ ਮਾਂ ਫਾਤਿਮਾ ਬਾਪ ਇਮਰਾਨ ਹੈ ਉਸ ਕੀ ਮਾਂ ਫਾਤਿਮਾ ਬਾਪ ਇਮਰਾਨ ਹੈ ਸ਼ੇਰੇ ਜਜ਼ਦਾਨ ਹੈ ਕੁੱਲੇ ਈਮਾਨ ਹੈ ਅਗਰ ਇਜਾਜ਼ਤ ਦਿਓ ਤਾਂ ਮੈਂ ਇੱਕ ਕਸੀਦਾ ਹੋਰ ਵੀ ਜਨਾਬ ਨੂੰ ਸੁਣਾਵਾਂ ਜਿਸ਼ਨਾਂ ਦਾ ਸ਼ਾਹਕਾਰ ਕਸੀਦਾ ਠੀਕ ਹੈ ਜੀ ਤੋ ਤੇਰੇ ਰਜਬ ਦੇ ਹਵਾਲੇ ਨਾਲ ਮੇਰਾ ਦਿਲ ਚਾਹੁੰਦਾ ਜੀ ਇੱਕ ਸ਼ੇਰ ਮੈਂ ਹੋਰ ਜਨਾਬ ਨੂੰ ਸੁਣਾਵਾਂ ਇਸ ਦੇ ਬਾਅਦ ਵੱਧ ਕਸੀਦਾ ਜਨਾਬ ਨੂੰ ਸੁਣਾਵਾਂ ਵੱਧ ਬਜ਼ੁਰਗਾਂ ਦਾ ਕਸੀਦਾ ਸੁਣਾਵਾਂ ਵਾਹ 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 ਇੰਜ ਗੱਲ ਇੰਜ ਹਾਂ ਚਾਚੇ ਜੀ ਤੁਸੀਂ ਬੋਲੇ ਤੇ ਥੋੜੇ ਦੋ ਦਵਾਰ ਢੇਰ ਦੇ ਦਿਓ ਥੋੜਾ ਥੋੜਾ ਬੋਲੇ ਹੀ ਕਰਦੇ ਆ ਮੌਲਾ ਤੁਹਾਨੂੰ ਸਲਾਮਤ ਰੱਖੇ ਕਿਉਂਕਿ ਜਿਤਨੀ ਦੁਆ ਦਿੰਦੇ ਬੈਠੇ ਹੋ ਨਾਲ ਥੋੜੀ ਥੋੜੀ ਦਾਤ ਦੇ ਸੋ ਤੇ ਬਾਅਦ ਰੰਗ ਲੱਗ ਜਾਣੇ ਨੇ ਹੈ ਰਜਬ ਦੀ ਤੇਰਾ ਦਾ ਮਯਾਰੀ ਅਖੇ ਅਲੀ ਅਲੀ ਰਜਬ ਦੀ ਤੇਰਾ ਦਾ ਮਯਾਰੀ ਅਖੇ ਅਲੀ ਅਲੀ ਰਜਬ ਦੀ ਤੇਰਾ ਦਾ ਮਯਾਰੀ ਅਖੇ ਅਲੀ ਅਲੀ ਰਜਬ ਦੀ ਤੇਰਾ ਦਾ ਮਯਾਰੀ ਅਖੇ ਅਲੀ ਰਜਬ ਦੀ ਤੇਰਾ ਦਾ ਮਯਾਰੇ ਅਖੇ ਅਲੀ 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 ਅਲੀ ਰਜਬ ਦੀ ਤੇਰਾ ਫਰਦੇ ਸਾਰੀ ਸੁਣਨੀ ਹੈ ਫਿਰ ਦਿਲ ਆਖੇ ਤਾਂ ਬੋਲਣੇ ਮਗਰ ਨਾ ਕੋਈ ਮਿੰਨਤ ਹੈ ਯਾਰੇ ਅਖੇ ਅਲੀ ਅਲੀ ਰਜਬ ਦੀ ਤੇਰਾ ਦਾ ਮਯਾਰੇ ਅਖੇ ਅਲੀ ਅਲੀ ਰਜਬ ਦੀ ਤੇਰਾ ਦਾ ਮਯਾਰੇ ਸਰਕਾਰ ਮੁਹੰਮਦ ਮੁਸਤਫਾ ਨੇ ਆਪਣੇ ਵਸੀ ਨੂੰ ਆਪਣੇ ਵਜ਼ੀਰ ਨੂੰ ਹੱਥਾਂ ਤੇ ਚਾਇਆ ਲੋਕਾਂ ਨੂੰ ਤਾਰਫ ਕਰਾਇਆ ਲੋਕਾਂ ਪੁੱਛਿਆ ਪਾਕ ਸਰਵਰੇ ਕੈਨਾਤ ਨੇ ਤਾਰਫ ਕਰਾਇਆ ਤਾਰੋ ਕਿਸ ਅੰਦਾਜ਼ ਦੇ ਨਾਲ ਕਰਾਇਆ ਲੋਕਾਂ ਦੇ ਪਛੜੇ ਕਿ ਫਰਮੇਂਦੇ ਨਾ ਉਹ ਜਿਹਨੂੰ ਹੱਥਾਂ ਤੇ ਚਾਈ ਖਲੋਤਾ ਜਿਹੜਾ ਮੇਰਾ ਵਸੀ ਬਣ ਕੇ ਆਇਆ ਵਜ਼ੀਰ ਬਣ ਕੇ ਆਇਆ ਆਓ ਦੱਸਾਂ ਇਹ ਕਿਤਨੀ ਅਜ਼ਮਤ ਦਾ ਮਾਲਕ ਹੈ ਪਾਕ ਸਰਵਰੇ ਕੈਨਾਤ ਤਾਰੋ ਕਰਾ ਕੇ ਫਰਮੇਂਦੇ ਗੌਰ ਨਾਲ ਸੁਣ ਲਾ ਕਿਸੇ ਕੋਲ ਦੁਨੀਆ ਤੇ ਹਸੀਨਾ ਹੈ ਜ਼ੇਰੇ ਇਹ ਖੁਦਾ ਦਾ ਚਿਹਰਾ ਹੈ ਤੇ ਖੁਦਾ ਦਾ ਸ਼ੇਰੇ ਬੋਲੋ ਭਾਈ ਅਲੀ ਬਜੁੱਲਾ ਹੈ ਨਾ ਮਦਦਗਾਰ ਅਖੇ ਅਲੀ ਅਲੀ ਖੁਦਾ ਦੀ ਮਦਦਗਾਰ ਅਖੇ ਸਾਰੇ ਬੋਲ
ਤੁਹਾਡੀਆਂ ਜ਼ਿੰਦਗੀਆਂ ਦੇ ਰਾਜ਼ ਹੋਵੇ। ਕਸੀਦਾ ਮੈਂ ਇਮਾਮ ਹੁਸੈਨ ਬਾਦਸ਼ਾਹ ਦਾ ਤੁਹਾਨੂੰ ਖੁਤਬਾ ਸੁਣਾਉਣ ਲੱਗਾ। ਕਰਬਲਾ ਦੇ ਮੈਦਾਨ ਵਿੱਚ ਅਕਬਰ ਦੇ ਬਾਬੇ ਜਿਹੜਾ 9 ਲੱਖ ਨੂੰ ਆਪਣਾ ਤਾਰਫ ਕਰਾਇਆ, ਮੈਂ ਫਜ਼ੈਲ ਪੜ੍ਹਨ ਲੱਗਾ। ਉਮਰ ਬਿਨ ਸਾਦ ਨੇ ਆਖਿਆ ਕਿ ਸਾਡੀ ਬਈਅਤ ਕਰੋ, ਜੋ ਕੁਝ ਚਾਹੀਦਾ ਅਸੀਂ ਦੇਵਣ ਨੂੰ ਤਿਆਰ ਹੈ। ਇਮਾਮ ਨੇ ਫਰਮਾਇਆ, ਖਬਰਦਾਰ, ਮੁਝ ਜੈਸਾ ਉਸ ਜੈਸੇ ਕੀ ਬਈਅਤ ਨਹੀਂ ਕਰ ਸਕਦਾ। ਇਮਾਮ ਫਰਮਾਇਆ, ਮੈਂ ਬਤੂਲ ਦਾ ਪੁੱਤਰ ਆ, ਤੂੰ ਜਾਗੀਰਾਂ ਦੇ ਲਾ ਲੈਂਦੇ ਨੇ, ਪੂਰੀ ਕੈਨਾਤ ਦਾ ਫਰਸ਼ ਵਿੱਚ ਹੈ, ਇਹ ਸਾਡੀ ਖਾਤਰ ਕੀ ਹੈ। ਫਰਮਾਇਆ, ਤੂੰ ਹਕੂਮਤ ਦੇ ਲਾ ਲੈਂਦੇ ਨੇ, ਸਾਡੀ ਹਕੂਮਤ ਤਾਂ ਉਦੋਂ ਤੋਂ ਆਈ ਜਦੋਂ ਕਾਈ ਚੀਜ਼ ਹੀ ਨਹੀਂ। ਉਮਰ ਬਿਨ ਸਾਦ ਹੈਰਾਨ ਹੋਏ, ਅਕਬਰ ਦੇ ਬਾਬੇ ਜਿਹੜਾ 9 ਲੱਖ ਨੂੰ ਆਪਣਾ ਤਾਰਫ ਕਰਾਇਆ। ਇਜਾਜ਼ਤ ਹੈ, ਮੈਂ ਜਨਾਬ ਨੂੰ ਕਸੀਦਾ ਸੁਣਾਵਾਂ। ਆਦਮ ਤੋਂ ਗਿਣ ਕੇ ਮਾਸ਼ਰ ਤਾਈਂ ਹਰ ਦੌਰ ਜ਼ਮਾਨਾ, ਬੋਲੋ ਹਰ ਦੌਰ ਜ਼ਮਾਨਾ। ਇਮਾਮ ਫਰਮਾਉਂਦੇ ਨੇ, ਸ਼ਾਮੀਓ ਕੂਫੀਓ ਗੌਰ ਦੇ ਨਾਲ ਸੁਣ ਲਓ, ਆਦਮ ਤੋਂ ਗਿਣ ਕੇ ਮਾਸ਼ਰ ਤਾਈਂ ਹਰ ਦੌਰ ਜ਼ਮਾਨਾ ਸਾਡਾ ਹੈ। ਤੁਹਾਡੇ ਕੋਲ 72 ਹੈ, ਸਾਡੇ ਕੋਲ 9 ਲੱਖ ਫੌਜ ਹੈ, ਜਬਕਿ 9 ਲੱਖ ਔਰ 72 ਦਾ ਮੁਕਾਬਲਾ ਹੀ ਕੋਈ ਨਹੀਂ। ਸਾਡੇ ਇਸ 9 ਲੱਖ ਫੌਜ ਦੇ ਵਿੱਚ ਕੁਛ ਐਸੇ ਸਿਪਾਹੀ ਵੀ ਹਨ, ਕੁਛ ਐਸੇ ਜੰਗਜੂ ਵੀ ਹਨ ਜਿਹੜੇ ਹਜ਼ਾਰ ਹਜ਼ਾਰ ਬੰਦੇ ਦਾ ਇਕੱਲਾ ਮੁਕਾਬਲਾ ਕਰਨ ਵਾਲੇ। ਸਾਡੇ ਕੋਲ ਬਹੁਤ ਕਸੀਰ ਤਾਦਾਦ ਵਿੱਚ ਫੌਜ ਹੈ, 36 ਮੁਲਕਾਂ ਤੇ ਯਜ਼ੀਦ ਦੀ ਹਕੂਮਤ ਹੈ, 9 ਲੱਖ ਫੌਜ ਹੈ, ਔਰ ਇਹਨਾਂ ਦੇ ਵਿੱਚ ਕਾਜ਼ੀ ਹਨ, ਮੁਫਤੀ ਹਨ, ਕਾਰੀਏ ਕੁਰਾਨ ਹਨ, ਹਾਫਿਜ਼ੇ ਕੁਰਾਨ ਹਨ। ਤੁਹਾਡੇ ਕੋਲ 72 ਹੈ, ਸਾਡੇ ਕੋਲ 9 ਲੱਖ ਹੈ। ਇਮਾਮ ਦੇਖ ਕੇ ਫਰਮਾਉਂਦੇ ਨੇ, ਕਮੀਨਾ, ਭਾਵੇਂ ਤੁਹਾਡੇ ਕੋਲ ਕਾਜ਼ੀ ਹਨ, ਭਾਵੇਂ ਮੁਫਤੀ ਹਨ, ਭਾਵੇਂ ਅਲਹਾਜ਼ ਹਨ, ਭਾਵੇਂ ਕਾਰੀ ਹਨ, ਭਾਵੇਂ ਹਾਫਿਜ਼ੇ ਕੁਰਾਨ ਹਨ, ਇਮਾਮ ਦੇਖ ਕੇ ਫਰਮਾਉਂਦੇ ਨੇ, ਕੰਨ ਖੋਲ ਕੇ ਗੌਰ ਨਾਲ ਸੁਣ ਲੈ, ਸਾਡਾ ਜਿੰਦੋ ਸਲਾਮਤ ਰਹੋ। ਉਮਰ ਬਿਨ ਸਾਦ ਦੇ ਕਿਆ ਦਾ ਕਰ ਬਈ ਇਤਨ ਕਰ ਸੋ, ਫਿਰ ਕੱਲ ਸਾਡੀ ਫਤਹ ਹੋ ਸੀ, ਤੁਹਾਡੀ ਸ਼ਿਕਸਤ ਹੋ ਸੀ। ਇਮਾਮ ਫਰਮਾਉਂਦੇ ਨੇ, ਉਹ ਕਿਵੇਂ ਦੇ ਕੇ ਕਹਿੰਦੇ 9 ਲੱਖ ਔਰ 72 ਦਾ ਮੁਕਾਬਲਾ ਜੇ ਕੋਈ ਨਹੀਂ। ਇਮਾਮ ਫਰਮਾਉਂਦੇ ਨੇ, ਤੂੰ ਇਸ 9 ਲੱਖ ਦੀ ਮੇਰੇ ਨਾਲ ਗੱਲ ਕਰ ਰਹੇ ਹੈ? ਇਮਾਮ ਫਰਮਾਉਂਦੇ ਨੇ, ਇਹ 9 ਲੱਖ ਹੈ, ਭਾਵੇਂ 9 ਜ਼ਮਾਨੇ ਹੋਵੇ, ਅਕਬਰ ਦੇ ਬਾਬੇ ਦੀ ਤੱਕ ਨਹੀਂ ਪਾਉਂਦੀ। ਬਾਤ ਸਮਝਣਾ, ਇਹ ਹੈਰਾਨ ਹੋ ਕੇ ਤੇ ਇਤਨੀ ਫੌਜ ਤੇ ਤੱਕ ਨਹੀਂ ਪਾਉਂਦੀ, 9 ਲੱਖ ਭਾਵੇਂ 9 ਜ਼ਮਾਨੇ। ਇਮਾਮ ਦੇਖ ਕੇ ਫਰਮਾਉਂਦੇ ਨੇ, ਮੈਂ ਹੁਜਤ ਖੁਦਾ, ਫਰਮਾਇਆ ਮੈਂ ਉਲਿਲ ਅਮਰ ਦਾ ਪੁੱਤਰ ਹਾਂ,
جڑے خالق نے اختیارات دتے نا کر انہاں چوں ایک اختیار بھی استعمال کرن تے ہاتھ اشارے نال آکھا سارے مر جاؤ واہ بسم اللہ امام فرماندے تہاڈی جرات ہی نہیں تساں دوسرا ساہ لے جاؤ امام فرماندے میں کرنا نہیں جو میں کریم ابن کریم امام فرماندے دل طے کیتی ہے 900,000 دی میرے نال گل میں امام حسین بادشاہ دا تانوں خطبہ سنا رہا ہوں اور اس خطبے دے اوپر میں ایک قصیدہ لکھوایا ہے ماشاءاللہ بلکہ اسا دو شاعر بہ کے سے مل کے پھر فیصلہ کیتا ہے کہ خطبے دے بالکل اوتے ہی سانوں لکھنا چاہیے لفظ بلفظ سانوں او شاعری دے وچ استعمال کرنا چاہیے جڑے لفظ استعمال ہون چاہیے جی تساں دعا فرمائے سو امام نے کہ فرمائے دل میں کرنا نہیں جو میں کریم ابن کریمہ طے کیتی ہے 900,000 دی میرے نال گل آج 900,000 دی میں تانوں جواب دیاں لے کے دے 900,000 دا کیڑا جواب امام نے کہ فرمائے دل کان کھول کے گھاٹ نال سن لے ساڈی مرضی رب دی مرضی ہے ورنہ ساس بھی کافی ہے اگلی سطر سننا اگلی سطر سننا ہے ورنہ ساس بھی کافی ہے سلامت رہیں اے ہاتھ کے کمینے دے محتاج نہ ہوویں جڑے تائید واسطے اٹھتے پئے صاحب ادو سلامت رہو بڑی زندگی دے راز میں امام فرمائے دے نام میں تینوں دسا ساڈی مرضی رب دی مرضی ہے ورنہ ساس وی کافی ہے نہ لکھنو مرن دے تے میرا کیا باس وی کافی ہے جنوں ملکہ لے موت سمجھ دے مجبے ہو تو کریو پورا سادا ہے چلو ایک شعر میں چھوڑی بیندا بڑا لطف ہے میرا دل چاہتے ہو بھی سنوا پروگرام ایک شعر اور پڑھا تسا جیو تہاڈی ادنی دراز ہوویں امام ڈیک کے فرمائے دن اس پوری کائنات دے اوپر اسا مہربان ہے تے ساڈی مہربانی ہے جڑی پوری کائنات چلدی پئی ہے تسا انسانیت دی شکل وچ نظر آ رہے ہو اے حیران ہو کے آدے کیا ادھر تے تہاڈی مہربانی کیا ہے جو اسا انساناں دی شکل وچ نظر آ رہے ہاں بھائی کچھ بندے پھٹے ہی ہیں ولایت علی دی وجہ تو ٹھیک ہے نا کچھ بن گیا تے کوئی کچھ بن گیا اے دشمنی علی دی وجہ تو پھٹے نے امام نے یہ گل کربلا دے میدان وچ 900,000 نال امام نے بد دعا نہیں کیتی نہیں تو کوئی سور بن ویندا کوئی بندر بن ویندا پتہ نہیں کہ کچھ بن ویندے امام نے بدعا نہیں کیتی امام نے کہ فرمائے دین آ اس کائنات دے اوپر ساری کیڑی مہربانی امام فرمائے دین غور نال سن لے اس بادشاہ حسین تمہیں سلامت رکھے مل کے بابا دے بلند صلوات پڑھو اللہم صل علی پھر بھی درود والے محمد دے اللہم صل علی بزرگ ذاکر ایک قصیدہ پڑھتے ہوندے ہیں میں تقریباً ایک دوسری مجلس تے ایک قصیدہ پڑھتا پیا بزرگاں دے انداز دے وچ تو میرا دل لے کے بزرگ چہرے بیٹھے نے
تو ہو سکتا ہے انہاں بزرگاں تو سنے ہوئے تے میں کوشش کردا لمیا ٹیپا والا قصیدہ تے نہیں ہے لیکن ہے بزرگاں دا ٹھیک ہے نا جی ٹیپا خدا دے واسطے نے میں سن دی باو میرا نہ دے ویا ہے جی جی ہمارا قصیدہ بزرگاں ہے بزرگاں تو لطف اسی قصیدے سان لفظ چاہیے بسم اللہ کر ہاں سان لفظ بسم اللہ کر اے نرل دنیا تے نہ بھول دنیا تے علی دا ثانی ملن مشکل ملن مشکل نرل دنیا ٹھیک ٹھیک ہے نسن بھجن دے حال سناوا کیڑی گل سر چاونا تے دیکھنا میرے پاسے اے متھڑے بار تے دکھڑے بار دے